ਆ ਵੀਡੀਓ ਦੇਖਿਓ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ, ਨਾਲੇ ਕਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ। ਸਾਲੇ ਤੁਹਾਡੇ ਤੇ ਤਾਂ ਮੁਸੀਬਤ ਪਵੇ ਨਾ ਪਵੇ, ਮੈਨੂੰ ਪੂਰੀ ਉਮੀਦ ਆ ਸਾਲੀ ਸੀਪੀ ਚ ਅੱਗ ਲੱਗਣੀ ਆ, ਜ਼ਰੂਰ ਲੱਗਣੀ ਅੱਗ। ਕਿਉਂ ਲੱਗਣੀ ਆ? ਸਾਲੇ ਜੋ ਤੁਹਾਡੇ ਕੋਲ 2.5 ਕਰੋੜ ਆ ਨਾ, ਤੁਸੀਂ ਘੱਟ ਹਿੱਲੋ ਤੇ ਹਿੱਲ ਕੇ ਨਾ ਉਹਨੂੰ ਚੰਗਾਰਨਾ ਪੈ ਜਾਵੇ। ਜਿਵੇਂ ਦੇਖਿਆ ਨਾ ਆਦੀਵਾਸੀ ਪੱਥਰ ਸੇ ਚੰਗਾਰੀ ਨਿਕਲਦੀ ਸੀ, ਤੇ ਉਵੇਂ ਸਾਲੇ ਤੁਹਾਡੇ 2.5 ਕਰੋੜ ਚੋਂ ਚੰਗਾਰਨਾ ਨਿਕਲ ਜਾਵੇ ਤੇ ਅੱਗ ਲੱਗ ਜਾਣੀ ਕਿਤੇ।